ਹੁਣ ਅੱਗੇ ਵਧਦੇ ਆ, ਗੱਲ ਕਰਦੇ ਆ ਆਸਟ੍ਰੇਲੀਆ 'ਚ ਹਿੰਸਾ ਦੇ ਸ਼ਿਕਾਰ ਹੋਏ ਮਨਮੀਤ ਦੀ। ਆਸਟ੍ਰੇਲੀਆ ਦੇ ਵਿੱਚ ਹਿੰਸਾ ਦੇ ਸ਼ਿਕਾਰ ਹੋਏ ਮਨਮੀਤ ਦੇ ਪਰਿਵਾਰ ਨੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੇ ਜਾਣ ਦੀ ਮੰਗ ਕੀਤੀ ਹੈ। ਮਨਮੀਤ ਅਲੀ ਸ਼ੇਰ 8 ਸਾਲ ਪਹਿਲਾਂ ਆਸਟ੍ਰੇਲੀਆ ਦੇ ਬ੍ਰਿਸਬੇਨ ਸ਼ਹਿਰ ਜਾ ਕੇ ਵਸੇ ਸਨ। ਮਨਮੀਤ ਅਲੀ ਸ਼ੇਰ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਆਸਟ੍ਰੇਲੀਆਈ ਸਰਕਾਰ ਨਾਲ ਗੱਲਬਾਤ ਕਰਕੇ ਜਾਂਚ ਵਿੱਚ ਤੇਜ਼ੀ ਲਿਆਉਣ ਦੀ ਅਪੀਲ ਤੋਂ ਬਾਅਦ ਹੁਣ ਆਸਟ੍ਰੇਲੀਆ ਦੇ ਹੈਲਥ ਵਿਭਾਗ ਵੱਲੋਂ ਬਿਆਨ ਜਾਰੀ ਕਰਦੇ ਹੋਏ ਕਿਹਾ ਗਿਆ ਕਿ ਜਿਸ ਸ਼ਖਸ ਨੇ ਅਲੀ ਸ਼ੇਰ ਤੇ ਹਮਲਾ ਕੀਤਾ ਸੀ ਉਸਦੀ ਮਾਨਸਿਕ ਹਾਲਤ ਠੀਕ ਨਹੀਂ ਸੀ। ਉਧਰ ਅਲੀ ਸ਼ੇਰ ਦਾ ਪਰਿਵਾਰ ਪ੍ਰਧਾਨ ਵੱਲੋਂ ਚੁੱਕੇ ਕਦਮਾਂ ਦੇ ਸੰਤੁਸ਼ਟ ਹੈ, ਪਰ ਪਰਿਵਾਰ ਮਨਮੀਤ ਦੇ ਕਤਲ ਦੇ ਪਿੱਛੇ ਨਸਲੀ ਹਮਲੇ ਨੂੰ ਵਜ੍ਹਾ ਦੱਸ ਰਿਹਾ ਹੈ। ਪਰਿਵਾਰ ਨੇ ਮੁਲਜ਼ਮਾਂ ਖਿਲਾਫ ਕੜੀ ਕਾਰਵਾਈ ਦੀ ਮੰਗ ਕੀਤੀ ਹੈ। ਸਖਤ ਤੋਂ ਸਖਤ ਸਜ਼ਾਵਾਂ ਨੇ ਜਿਹੜੀਆਂ ਦਿੱਤੀਆਂ ਜਾਣ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਘਟਨਾ ਕਰਨ ਦੀ ਕੋਈ ਬੱਚਾ ਦੇ ਉੱਪਰ ਜਿਹੜੇ ਆਪਣੇ ਪੰਜਾਬੀ ਬੱਚੇ ਉੱਧਰ ਗਏ ਨੇ ਤਾਂ ਕਿ ਉਹਨਾਂ ਦੀ ਕਿਸੇ ਬੰਦੇ ਦੀ ਇਸ ਤਰ੍ਹਾਂ ਦੀ ਹਿੰਮਤ ਨਾ ਪਵੇ। ਸਤਿ ਸ਼੍ਰੀ ਅਕਾਲ, ਸਰਕਾਰ ਆਪਦੇ ਵੱਲੋਂ ਬਹੁਤ ਠੀਕ ਸਾਡੀ ਸਹਿਯੋਗ ਦੇ ਰਹੀ ਹੈ ਸਾਨੂੰ, ਸਰਕਾਰ 'ਤੇ ਸਾਨੂੰ ਪੂਰੀ ਉਹ ਹੈ। ਮੈਂ ਤਾਂ ਭਾਰਤ ਸਰਕਾਰ ਨੂੰ ਅਤੇ ਹੋਰਾਂ ਨੂੰ ਵੀ ਇਹ ਬੇਨਤੀ ਕਰੂੰਗਾ ਵੀ ਘੱਟੋ ਘੱਟ ਉਸ ਮੰਤਰਾਲੇ ਨਾਲ ਜਾਂ ਉਹਨਾਂ ਦਾ ਜਿਹੜਾ ਵੀ ਕੋਈ ਪ੍ਰਬੰਧਕ ਉੱਥੇ ਹੈਗੇ ਨੇ ਉਹਨਾਂ ਦੇ, ਉਹਨਾਂ ਨਾਲ ਤਾਲਮੇਲ ਕਰਕੇ ਇਹਨਾਂ 'ਤੇ ਕਾਬੂ ਪਾਇਆ ਜਾਵੇ ਤਾਂ ਕਿ ਸਾਡੇ ਉੱਥੇ ਮੁੰਡਿਆਂ 'ਚ ਬਹੁਤ ਡਰ ਹੈ ਹੁਣ ਇਸ ਗੱਲ। ਆਸਟ੍ਰੇਲੀਆ ਵਿੱਚ ਹੋਏ ਪੰਜਾਬੀ ਨੌਜਵਾਨ ਦੇ ਕਤਲ ਦੀ ਹਰ ਪਾਸੇ ਨਿਖੇਧੀ ਹੋ ਰਹੀ ਹੈ। ਉਧਰ ਪ੍ਰਧਾਨ ਮੰਤਰੀ ਵੱਲੋਂ ਆਸਟ੍ਰੇਲੀਆਈ ਪੀਐਮ ਨਾਲ ਕੀਤੀ ਗੱਲਬਾਤ ਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਤਸੱਲੀ ਪ੍ਰਗਟਾ ਰਿਹਾ ਹੈ ਤਾਂ ਕਾਂਗਰਸ ਮੰਗ ਕਰ ਰਹੀ ਹੈ ਕਿ ਵਿਦੇਸ਼ ਮੰਤਰੀ ਨੂੰ ਆਪ ਉੱਥੇ ਜਾ ਕੇ ਮਾਮਲੇ ਦੀ ਘੋਖ ਕਰਨੀ ਚਾਹੀਦੀ ਹੈ। ਪ੍ਰਧਾਨ ਮੰਤਰੀ ਜੀ ਨੇ ਸਿਖਰ ਤੇ ਠੀਕ ਕਦਮ ਚੁੱਕਿਆ ਔਰ ਉਹਦੀ ਸ਼ਲਾਘਾ ਕਰਦਾ ਮੈਂ ਕਿ ਉਹਨਾਂ ਨੇ ਇਹਦੀ ਚਿੰਤਾ ਪ੍ਰਗਟ ਕਰਦੇ ਹੋਏ ਨਾਲ ਉੱਥੇ ਦੇ ਪ੍ਰਧਾਨ ਮੰਤਰੀ ਨੇ ਗੱਲ ਕਰਕੇ ਵੀ ਕਿਹਾ ਵੀ ਇਹਦੇ 'ਤੇ ਸਹੀ ਕਦਮ ਚੁੱਕੇ ਜਾਣ ਤਾਂ ਕਿ ਘਟਨਾ ਰਿਪੀਟ ਨਾ ਕਰ। ਆਸਟ੍ਰੇਲੀਆ ਵਰਗੇ ਦੇਸ਼ ਦੇ ਵਿੱਚ ਮਨਮੀਤ ਅਲੀ ਸ਼ੇਰ ਦੇ ਨਾਲ ਜਿਸ ਤਰੀਕੇ ਨਾਲ ਉਹਨੂੰ ਸਾੜਿਆ ਗਿਆ ਹੈ ਉਹਦੀ ਜਿੰਨੀ ਵੀ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਹੈ, ਪਰ ਇਸ ਗੱਲ ਦੀ ਤਸੱਲੀ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਸ ਗੰਭੀਰਤਾ ਨਾਲ ਇਸ ਘਟਨਾ ਨੂੰ ਲਿਆ ਹੈ ਅਤੇ ਆਸਟ੍ਰੇਲੀਆ ਦੇ ਪ੍ਰਾਈਮ ਮਿਨਿਸਟਰ ਦੇ ਨਾਲ ਗੱਲਬਾਤ ਕੀਤੀ ਹੈ ਕਿ ਅਜਿਹੀਆਂ ਘਟਨਾਵਾਂ ਨੂੰ ਰੋਕਣ ਵਾਸਤੇ ਯਤਨ ਕੀਤੇ ਜਾਣ। ਸਮਝਦਾ ਹੈ ਕਿ ਭਾਰਤ ਨੂੰ ਆਪਣਾ ਪੱਖ ਵਿਦੇਸ਼ਾਂ ਦੇ ਵਿੱਚ ਹੋ ਰਹੇ ਪੰਜਾਬੀਆਂ ਦੇ ਉੱਪਰ ਔਰ ਦੇਸ਼ ਵਾਸੀਆਂ ਦੇ ਉੱਪਰ ਹਮਲਿਆਂ ਦਾ ਸਖਤੀ ਦੇ ਨਾਲ ਨੋਟਿਸ ਲੈਣਾ ਚਾਹੀਦਾ ਔਰ ਜਿੱਥੇ ਵੀ ਕਿਤੇ ਅਜਿਹੀ ਘਟਨਾ ਹੁੰਦੀ ਹੈ ਉੱਥੇ ਵਿਦੇਸ਼ ਮੰਤਰੀ ਨੂੰ ਖੁਦ ਜਾਣਾ ਚਾਹੀਦਾ ਤਾਂ ਕਿ ਉੱਥੋਂ ਦੇ ਲੋਕਾਂ ਦਾ, ਭਾਰਤ ਦੇ ਲੋਕਾਂ ਦਾ ਮਨੋਬਲ ਕਾਇਮ ਰਹੇ। ਆਸਟ੍ਰੇਲੀਆ 'ਚ ਮਨਮੀਤ ਅਲੀ ਸ਼ੇਰ ਬ੍ਰਿਸਬੇਨ ਦੀ ਲੋਕਲ ਸਰਕਾਰੀ ਬੱਸ 'ਚ ਬਤੌਰ ਡਰਾਈਵਰ ਕੰਮ ਕਰਦਾ ਸੀ। ਇੱਕ ਸਿਰਫਿਰੇ ਸ਼ਖਸ ਨੇ ਬੱਸ 'ਚ ਉਸ 'ਤੇ ਜਲਨਸ਼ੀਲ ਪਦਾਰਥ ਪਾ ਕੇ ਅੱਗ ਲਗਾ ਦਿੱਤੀ ਜਿਸ ਤੋਂ ਬਾਅਦ ਉਸਦੀ ਮੌਤ ਹੋ ਗਈ। ਘਟਨਾ ਤੋਂ ਬਾਅਦ ਤੋਂ ਪੰਜਾਬ ਦੇ ਡਿਪਟੀ ਸੀਐਮ, ਕੇਂਦਰੀ ਮੰਤਰੀ ਹਰਸਿਮਰਤ ਕੌਰ ਅਤੇ ਵਿਦੇਸ਼ ਮੰਤਰਾਲਾ ਲਗਾਤਾਰ ਮਾਮਲੇ 'ਤੇ ਨਜ਼ਰ ਰੱਖ ਰਹੇ ਨੇ। ਸੰਗਰੂਰ ਤੋਂ ਰਿਪੋਰਟ ਜ਼ਿੰਮ। ਤਾਂ ਮਨਮੀਤ ਅਲੀ ਸ਼ੇਰ ਦਾ ਵਿਦੇਸ਼ੀ ਧਰਤੀ ਤੇ ਜਿਸ ਤਰ੍ਹਾਂ ਦੇ ਨਾਲ ਕਤਲ ਕੀਤਾ ਗਿਆ ਉਸ ਦੇ ਨਾਲ ਪੂਰੇ ਦੇਸ਼ ਦੇ ਲੋਕ ਜੋ ਹੈ ਸਦਮੇ ਦੇ ਵਿੱਚ ਵੀ ਨੇ ਤੇ ਕਾਫੀ ਫਿਕਰ ਵੀ ਜ਼ਾਹਰ ਕਰ ਰਹੇ ਨੇ। ਹਾਲਾਂਕਿ ਪਰਿਵਾਰ ਜੋ ਹੈ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਤੇ ਸਰਕਾਰ ਦੇ ਵੱਲੋਂ ਜੋ ਵੀ ਕੰਮ ਕੀਤੇ ਗਏ ਨੇ, ਜੋ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਇਨਸਾਫ਼ ਦਿਵਾਉਣ ਦੇ ਲਈ ਉਸ ਦੀ ਸ਼ਲਾਘਾ ਵੀ ਕਰ ਰਹੇ ਨੇ।